No. अस्सलामु अलैकुम, सत श्री अकाल। की हाल है शहजादे हो, किदां सारे वीर? राजी तकड़े खुशबाश उम्मीद करना वा सारे वीर खैर करियत नाल होंगे, खुशबाश होंगे अपने दोस्तां दे नाल ते अपने बेली सजणां दे नाल ते अपने जिगरी यारां दे नाल। ਇੱਦਾਂ ਹੀ ਹੱਸਦੇ ਅਤੇ ਵੱਸਦੇ ਰਹੋ ਮੇਰੇ ਸ਼ਹਿਜ਼ਾਦੇ ਵੀਰੋ। ਤਾਂ ਵੀਰੋ, ਅੱਜ ਦੀ ਵੀਡੀਓ ਦਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ, ਝਲਕੀ ਤੁਸੀਂ ਦੇਖ ਹੀ ਲਈ ਆ। ਇਹ ਵੀਡੀਓ ਅੱਜ 2-3 ਦਿਨ ਤੋਂ ਵਾਇਰਲ ਹੋ ਰਹੀ ਆ, 29 ਜਨਵਰੀ ਦੀ ਆ ਇਹ ਵੀਡੀਓ, ਅਤੇ ਵੀਡੀਓ ਵੀ ਆਸਟ੍ਰੇਲੀਆ ਦੀ ਆ। ਆਸਟ੍ਰੇਲੀਆ ਦੇ ਨਾਂ ਤੋਂ ਤਾਂ ਤੁਸੀਂ ਚੰਗੀ ਤਰ੍ਹਾਂ ਵਾਕਿਫ ਹੋ, ਖਾਸ ਕਰਕੇ ਕਾਲੇ ਪੀਲੇ ਲੈਣੀ ਯਾਦ ਹੈ ਨਾ, ਹਾਰਿਸ ਪਾਰਕ। ਇਹਨਾਂ ਜ਼ਾਲਿਆਂ ਦੀ ਕਿਸਮਤ ਵਿੱਚ ਲਿਖਿਆ ਵਾ ਜੁੱਤੀਆਂ ਖਾਣਾ। ਆ ਦੇਖ ਲਓ ਹੁਣ ਕਿੱਦਾਂ ਭੱਜੇ ਆ ਪੂਛ ਚੱਡਿਆਂ 'ਚ ਦੇ ਕੇ। ਹੈਂ, ਆਸਟ੍ਰੇਲੀਆ ਮੈਲਬਰੋ ਦੇ ਵਿੱਚ ਉਹ ਖਾਲਿਸਤਾਨ ਰੀਫਰੈਂਡਮ ਦੀਆਂ ਵੋਟਾਂ ਹੋ ਰਹੀਆਂ ਸੀ, ਸਾਰੇ ਅਮਨ ਸ਼ਾਂਤੀ ਦੇ ਨਾਲ ਆਪਣੀਆਂ ਆਪਣੀਆਂ ਵੋਟਾਂ ਪਾ ਰਹੇ ਆ। ਪਰ ਇਹ ਜਿਹੜੇ ਆ ਹਿੰਦੁਸਤਾਨੀ ਕਾਲੇ ਪੀਲੇ ਲੇਂਡੂ, ਇਹਨਾਂ ਦੀ ਬੁੱਢ ਵਿੱਚ ਰੋਜ਼ ਆਏ ਦਿਨ ਖੁਰਕ ਰਹਿੰਦੀ ਆ। ਇਹਨਾਂ ਦੀ ਬੁੱਢ 'ਚ ਖੁਰਕ ਹੋਈ, ਇਹ ਵੀ ਆ ਗਏ ਉੱਥੇ। ਹੈਂ, ਇਹਨਾਂ ਨੇ ਭਾਰਤ ਮਾਤਾ ਦੇ ਝੰਡੇ ਲਏ ਅਤੇ ਉੱਥੇ ਭਾਰਤ ਮਾਤਾ ਦੇ ਨਾਰੇ ਲਾਉਣ ਲੱਗ ਗਏ। ਉੱਥੇ ਜਿਹੜੇ ਸੀ ਸਿੰਘ ਖਾਲਿਸਤਾਨੀ, ਜਿਨ੍ਹਾਂ ਨੇ ਪਾਏ ਸੀ ਖਾਲਿਸਤਾਨ ਦੇ ਝੰਡਿਆਂ ਦੇ ਵਿੱਚ ਲੰਮੇ ਲੰਮੇ ਡੰਡੇ, ਪਰ ਉਹ ਡੰਡੇ ਤਾਂ ਕੱਢਣ ਦੀ ਲੋੜ ਹੀ ਨਹੀਂ ਪਈ। ਹੈਂ, ਉਹਨਾਂ ਨੇ ਇਹਨਾਂ ਦੇ ਕੋਲੋਂ ਹੀ ਫੜੇ ਭਾਰਤ ਮਾਤਾ ਵਾਲੇ ਝੰਡੇ, ਤਾਂ ਵਿੱਚੋਂ ਕੱਢੇ ਡੰਡੇ, ਤਾਂ ਸਿੱਕੇ ਇਹਨਾਂ ਦੇ ਚਿੱਤੜ, ਫਿਰ ਇਹ ਭੱਜੇ। ਉਹ ਤਾਂ ਤੁਸੀਂ ਦੇਖ ਹੀ ਲਿਆ ਵਾ। ਉਹ ਤਾਂ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਹੀ ਲਿਆ ਵਾ, ਕਿੱਦਾਂ ਭੱਜੇ ਆ ਪੂਛ ਚੱਡਿਆਂ 'ਚ ਦੇ ਕੇ, ਮੁੜ ਕੇ ਪਿੱਛੋਂ ਵੀ ਨਹੀਂ ਵੇਖਿਆ ਇਹਨਾਂ ਨੇ। ਇਸੇ ਵਾਸਤੇ ਮੈਂ ਕਹਿੰਦਾ ਵਾਂ ਵੀ ਜਿੰਨੀ ਕੁ ਬੁੰਡ ਹੋਵੇ ਓਨਾ ਕੁ ਬੇਰ ਲੈਣਾ ਚਾਹੀਦਾ। ਉਹ ਸਾਲਿਓ, ਬੰਦੇ ਦੇ ਪੁੱਤ ਬਣ ਜਾਓ, ਦੁਸ਼ਤੋਂ ਬੰਦੇ ਦੇ ਪੁੱਤ ਬਣ ਜਾਓ। ਐਵੇਂ ਰੋਜ਼ ਆਏ ਦਿਨ ਬੁੰਡ ਨਾਲ ਉਸਤਰੇ ਚੱਕਦੇ ਰਹਿੰਦੇ ਹੋ ਅਤੇ ਖਾਮ ਖਾ ਆਪਣੀ ਬੋਂਡੀ ਜ਼ਖਮੀ ਕਰਾ ਬਹਿੰਦੇ। ਹੈਂ, ਹੁਣ ਕੀ ਫਾਇਦਾ ਹੋਇਆ ਵਾ ਉੱਥੇ ਭਾਰਤ ਮਾਤਾ ਦੀ ਜੈ ਕਰਨ ਦਾ? ਹੋ ਗਈ ਹੈ ਨਾ ਭਾਰਤ ਮਾਤਾ ਦੀ ਜੈ, ਆਉਂਦੀਆਂ ਸੀ ਵਿੱਚ ਆਵਾਜ਼ਾਂ। ਹੁਣ ਗੱਲ ਇਹ ਆ ਬਈ, ਉਹ ਵੀਡੀਓ ਇੱਥੇ ਮੈਂ ਚਲਾ ਨਹੀਂ ਸਕਦਾ। ਵੈਸੇ ਉਹ ਵੀਡੀਓ ਦੇਖ ਕੇ ਬੜੀ ਹੱਸੀ ਆਈ ਆ, ਮਾਰ ਮਾਰ ਕੇ ਡਾਂਗਾਂ ਖਾਲਿਸਤਾਨੀਆਂ ਨੇ ਕੱਢ ਪੱਧ ਦਿੱਤੇ ਆ ਹਿੰਦੁਸਤਾਨੀਆਂ ਦੇ। ਫਿਰ ਸਾਲੇ ਭੱਜੇ, ਇੰਜ ਮੁੜ ਕੇ ਪਿੱਛੋਂ ਵੀ ਨਹੀਂ ਵੇਖਿਆ ਇਹਨਾਂ ਨੇ, ਲਾਈ ਸੀ ਰੇਸ। ਬਈ ਯਕੀਨ ਕਰੋ, ਜਦੋਂ ਦੀ ਉਹ ਵੀਡੀਓ ਦੇਖੀ ਆ ਨਾ, ਮੇਰੀ ਤਾਂ ਹੱਸੀ ਨਹੀਂ ਰੁਕਦੀ। ਇੱਥੇ ਉਹ ਮੈਂ ਵੀਡੀਓ ਚਲਾ ਨਹੀਂ ਸਕਦਾ, ਬਈ ਯੂਟਿਊਬ ਨੇ ਉਹ ਵੀਡੀਓ ਚੱਲਣ ਨਹੀਂ ਦੇਣੀ, ਉਹ ਵੀਡੀਓ ਵੀ ਯੂਟਿਊਬ ਨੇ ਹਟਾ ਦੇਣੀ ਆ, ਤਾਂ ਮੇਰੇ ਚੈਨਲ ਨੂੰ ਵੀ ਸਟ੍ਰੈਕ ਮਾਰ ਦੇਣਾ ਵਾ। ਇਸ ਕਰਕੇ ਉਹ ਵੀਡੀਓ ਜਿਹੜੀ ਆ ਨਾ, ਓਰਿਜਨਲ ਆਵਾਜ਼ ਦੇ ਵਿੱਚ ਮੈਂ ਨਹੀਂ ਚਲਾ ਸਕਦਾ, ਕਿਉਂਕਿ ਉਹਦੇ ਵਿੱਚ ਆਵਾਜ਼ਾਂ ਹੁੰਦੀਆਂ ਪੂ ਪੂ ਦੀਆਂ। ਜਦੋਂ ਇਹਨਾਂ ਦੇ ਚਿੱਤੜ ਸਿੱਕੇ ਆ ਨਾ ਸਿੰਘਾਂ ਨੇ, ਉਦੋਂ ਸਾਲੇ ਪੱਜਦੇ ਸੀ ਅਤੇ ਭੱਜਦੇ ਸੀ। ਚੰਗੀ ਤਰੇਲ ਲਾਈ ਆ ਇਹਨਾਂ ਕਾਲੇ ਪੀਲੇ ਲੇਂਡੂਆਂ ਦੀ ਸਿੰਘਾਂ ਨੇ ਆਸਟ੍ਰੇਲੀਆ ਦੇ ਵਿੱਚ। ਆ ਹੁਣ ਤੀਜੀ ਚੌਥੀ ਵਾਰ, ਯਾਦ ਹੈ ਨਾ ਜਦੋਂ ਫੱਡਾ ਬਣਿਆ ਸੀ ਇਹਨਾਂ ਦਾ ਜੱਸੀ ਦੇ ਨਾਲ,
जस्सी नूं इन्हां ने मारिया सी धोखे नाल कल्ले नूं घेर के। फिर बाद च जस्सी दी टीम पई तो उन्हां ने घोटू दी लाह तंबी भी दित्ती। है याद होना तुहानूं, पाई सी मैं वीडियो ते उदन शर्ट भी आही पाई सी। पहचान गए होने आ काले पीले लेंडू जीजा महाराज ने। साले मैं तो उदन भी रोकया सी बई जिनी कु बुंड होवे उन्ना कु बेर लैना चाहिदा, पर तुसी नहीं हटदे। इन्हां सालियां दी किस्मत च लिखिया जुत्तियां खाणियां। जदों तक करे जुत्तियां नहीं खांदे ना इन्हां नूं चैन नहीं आउंदा। एक होर इन्हां दी करतूत देखो, उदन इह साले गुरद्वारा साहिब भी गए आ, उत्थे इन्हां ने लिखणा सी भारत माता दी जय खालिस्तान हिंदुस्तान जिंदाबाद। पर उत्थे सिंह देंदे सी पहरा, उन्हां ने लै फड़, उन्हां ने उत्थे फिर चंगी धुप्पी मेली। कुट कुट के फिर देता थाने पुलिस बुला के। फड़े एक गए साले काले पीले लेंडू गुरद्वारा साहिब दे विच। हैं ते इधर गोदी मीडिया ने नवी फिल्म चाड़ती बई खालिस्तानिया ने मंदिरां दे उत्ते भी अटैक कीता वा। अकालियां पीलियां लेंडियां बुंडां चक चक मारी जांदियां वा बई मंदिरां ते अटैक कीता खालिस्तानिया ने। थोड़ी दिता भैन दे नैटवर्क। साले हो फड़े गए आ काले पीले लेंडू गुरद्वारा साहिब दे विच, तुसी कही जांदे हो खालिस्तानियां ने मंदिरां ते अटैक कीता। ओ भैन पड़ो, कदे तो कोई गल सीधी भी कर लिया करो, कदे तो कोई खबर सच्ची भी चला दिया करो कि कसम चक्की आ तुसी काली माता दी कि हर काम पुट्ठा ही करना। ये वीरो चाहुंदा वा इजाजत, अज दी वीडियो इन्नी आ, मिलदे आ किसे होर वीडियो दे विच। ते बाकी जिहड़े वीरां ने काले पीले लेंडुआं दे चित्तड़ सेके आ उहनां वीरां नूं सलूट आ जट दा। मैं कहना भाई वीरों सिरा कराता। जदों देखिया ना काले पीले लेंडू भजदे पूछ झड्डियां च दे के, यकीन करो कि ठंड पै गई आ। इहदे नाल ही चाहुंदा वा इजाजत, मिलदे आ किसे होर वीडियो दे विच। तां तक रब राखा सारे वीरां नूं ढेर सारा प्यार, ते लव यू सारे वीरां नूं। जिउंदे वसदे रहो अपने जिगरी यारां दे नाल। खालिस्तान जिंदाबाद।